बिस्मिल्लाहिर्रहमानिर्रहीम अस्सलाम वालेकुम। टीपू रांझे दी बैठक विच एक बारी मुड़ सारियां भरावां दा वेलकम। हमेशा दी तरह बड़ा शुक्र गुजार हाँ कि प्रोग्राम दी रैंकिंग बहुत अच्छी आ रही रेटिंग और तुसी बड़ा पसंद कर रहे हो 72 न्यूज़ ते टीपू रांझे दी बैठक चो बैठक विच 700 वारी बिस्मिल्ला। अज दा प्रोग्राम शुरू करने तो पहलो मैं थोड़ा जिहा दो त्रै निके निकियां गल्लां करना चाहना बड़ियां जरूरी। उदे सब तो पहलो गल मैं ये करनी है वा कल गुजरांवाले जलसे विच मरियम नवाज साहबा ने हसदे रहो वसदे रहो मेरा डायलाग बोलिया। मैं उदे वाशगाफ इल्फाब चो कह देना चाहना कि उन्होंने मेरा डायलाग चोरी किया है और इतना भी आला जरफ का मुजाहरा नहीं किया वा टीपू रांझे का डायलाग है मेरा ना ही लै छड़ दे। ते दूजी गल शुगले च यह भी दसा वा मेरा किसी सियासी पार्टी नाल या खास करके उन्होंने कोई तलक नहीं, वो उन्होंने डायलाग बिना पूछे तो मरिया। दूजी भाई गल मेरा प्रोग्राम टीपू रांझे की बैठक या मेरा दारा इंजी है मेरा खुला घर है, सारे मेरे भरा ने सो बिस्मिल्ला जिदा दिल करे आवे। मेरे बूहे हमेशा हर बंदे वास्ते खुले, मैं हर बंदे नाल बिला तफरीक सियासी पार्टी ओदी नस्ल ओदा रंग ओदा ओदा मैं ओदे नाल प्रोग्राम करने तैयार हाँ। जे उस कुछ मतलब दुनिया में कोई नाम कमाए या कुछ किते अपने बारे दसना चाहता है या साडे समाज के बारे गल करना चाहता है सो बिस्मिल्ला बिला तफरीक। तीसरी भाईजान गल मंडी वाले भाई साहब बड़े कमेंट कुछ भरा कर रहे हैं मेरे आज के मेहमान उन्होंने बारे में मैं गल दसदा चला मंडी वाले भरावा तुसी मेरी पहलिया वीडियो आईया तुसा मेरी बड़ी मुखालफत की है, धमकियां भी मारने दियां दितियां ने, गलत गलत बोले हो, परसनल अटैक मारे ने। भरा गल ना मेन को नीरा मंडी बहुदीन तो मैं अपने नवे नाल लाना मेरा इलाका मेरी पहचान है, पर मैं नीरा मंडी बहुदीन की हद तक मौजूद नहीं। 40 मुल्कों च मैंने वेख्या जाता है, पूरा पंजाब मेरे वेंदा है और हकीकत है मैं बार बार दसना मेरे सब तो बाले फैन जेड़े नो जंग खानेवाल सरगोदा और जनाब नाल आले आया चकवाल विचो ने, इस वास्ते मैं सारेयां नू रिप्रेजेंट करना। मेरे आज दे मेहमान किसे दुआडे सारेयां खास करके मंडी बहुदीन दे जेड़े बंदे नू ना वास्ते वो डीपीओ मंडी बहुदीन होवण दे अगे उत्थे रहे ने, लेकिन वो एक बड़ी वड्डी शख्सियत दे मालिक ने, बड़े वड्डे नवाब ने जंग तो, फिर खानेवाल च उन्हां दी शख्सियत मतलब अगे उन्हां दे कजन हुंदे भाई जिली चेयरमैन रहे ने, मुड़ आप दा एक नां है समाजी और फलाही कम्मां च, आप और आप दी फैमिली बड़ी अगे, फिर बड़े मशहूर मरूफ वडेरे ने बिजनेसमैन ने अपने इलाके विच उन्हां दी माशाला बड़ी एक मतलब उन्हां दी हस्ती है ते उन्हां दे हजारां करोड़ां फैन ने जंग विच ते खानेवाल च। तो मैं प्रोग्राम उन्हां वास्ते करना अपने सारे उदनियां फैनां वास्ते कि मेरा हर प्रोग्राम मेरा ਤੁਹਾਡੇ ਵਾਸਤੇ ਮੰਡੀ ਵਾਲਿਆਂ ਵਾਸਤੇ। ਐਨੀਵੇ ਅੱਜ ਕੋਈ ਲੰਮੀ ਛੋੜੀ ਗੱਲ ਮਤਲਬ ਜਾਂ ਪੁਲਿਸ ਇਸ ਬਾਰੇ ਨਹੀਂ, ਮੇਰੇ ਬਹੁਤ ਅੱਛੇ ਦੋਸਤ ਮੇਰੇ ਮੋਹਤਰਮ ਮੇਰੇ ਮੋਹਸਨ ਮੈਂ ਉਹਨਾਂ ਦਾ ਬੜਾ ਸ਼ੁਕਰ ਗੁਜ਼ਾਰ ਹਾਂ ਜਨਾਬ ਖਾਨ ਆਫ ਖਾਨ ਨਾਸਰ ਖਾਨ ਸਿਆਲ ਸਾਹਿਬ ਸਰ ਅਸਲਾਮ ਵਾਲੇਕੁਮ ਜੀ। ਵਾਲੇਕੁਮ ਸਲਾਮ ਜਨਾਬ ਰਾਂਝੇ ਸਾਹਿਬ, ਕੀ ਹਾਲ ਨੇ? ਠੀਕ ਹੋ ਸਰ ਜੀ? ਅੱਲਾ ਦਾ ਸ਼ੁਕਰ ਹੈ ਜੀ, ਠੀਕ ਠਾਕ। सब तो पहलो सर जी तुहाडा बड़ा शुक्र गुजार हाँ वा तुसी मैं टाइम दिता है अपने बिजी शेड्यूल चो ते दिल दियां था ग्राइयां चो तुहानू वेलकम करना। ते सीधा सर जी आज शुगल मेले ते तुहाडे कोलों पहला सवाल पूछना, थोड़ा जिहा अपना बचपन फैमिली बैकग्राउंड अपनी बचपन की जिंदगी पढ़ाई इहदे बारे ही थोड़ा जिहा दसो। राजा साहब तुहाडी बड़ी मेहरबानी भाई, तुसी मैनू इस अपने इतने जेड़ा है हर दिल अजीज और पसंदीदा प्रोग्राम में तुसी मैनू सदया है ते वेलकम सर, मैनू तुसी टाइम दिता है बड़ी मेहरबानी। उद्वे राजा साहब यह है कि पहले थोड़ा जा तुहानू मैं मेरी आवाज तुहानू सही आउंदी पई जी? जी बड़ी बड़ी क्लियर आ रही सर। अच्छा सियाल कौम जेड़ी है ना जी, सियाल खानदान जेड़ा है ये बेसिकली राजपूत है असि, ठीक है, ते राय शंकर एक राजा हन रियासत जैनपुर दे इंडिया दे विच, उत्थे जिसे दे इन्हां दी लड़ाई हुई राजियां दी ते ये राजा शंकर जेडे हन इन्हां नू शिकस्त हुई, ये उत्थों टुर पे ते ये आए बाबा फरीदुद्दीन शकर गंज कोलों पाक पत्तन उन्हां दा दौर आई उस वेले, उत्थे पहुंचे ते उन्होंने बाबा फरीदुद्दीन शकर गंज नू इन्होंने मुलाकात की, मिले आके ते बाबा फरीदुद्दीन शकर गंज ने इन्हों
इस्लाम जिहड़ा है दायरा इस्लाम विच दाखिल कीता और उन्हां नूं कलमा पढ़ाया। माशाल्लाह बड़ी। उस तो बाद उन्हां ने जी इन्हां दा नां इन्हां दा जिहड़ा है वो इन्हां दे बेटे दे नां सेवा है बाबा फरीदुद्दीन साहब ने सियाल रखे। ठीक है। राजा शंकर दे तीन तीन बेटे आन, एक सियो ना एक ग्यो अच्छा। एक ट्यो। माशाल्लाह तीन बेटे आन, सियो दा ना उन्होंने सियाल रखिया, ग्यो जेड़े ने गेबे ओ जिहड़ी पिंडी गेब है उत्थे जाके ओ वसे, उन्होंने उत्थे अपने ओ गेबे वसे। ਤੇ ਉਹ ਜਿਹੜੇ ਹਨ ਉਹਨਾਂ ਦੀ ਜਿਹੜੀ ਖਾਨਦਾਨ ਹੈ ਉਹ ਟਿਵਾਣੇ ਬਣੇ ਜੀ। ਵਾਹ ਜੀ ਵਾਹ, ਮਾਸ਼ਾਅੱਲਾ। ਅੱਛਾ, ਇਹ ਜਿਹੜਾ ਸਿਆਲ ਹੈ ਇਹਨਾਂ ਨੇ ਕਿੱਥੇ ਉਸ ਵੇਲੇ ਜੰਗ ਦੇ ਵਿੱਚ ਮੇਕਣ ਹਨ ਉਹਨਾਂ ਦੀ ਬੇਟੀ ਉਹ ਵੀ ਜਿਹੜੇ ਨਾ ਉਹ ਬਾਬਾ ਫਰੀਦੁਦੀਨ ਸ਼ਕਰਗੰਜ ਰਹਿਮਤੁੱਲਾ ਅਲੈਹ ਦੇ ਮੁਰੀਦ ਹਨ ਤੇ ਬਾਬਿਆਂ ਨੇ ਉਹਨਾਂ ਨੂੰ ਆਖਿਆ ਬਈ ਰਿਸ਼ਤਾ ਦਿਓ ਜੀ ਸਿਆਲ। ਠੀਕ ਹੈ। ਸਿਆਲ ਉਹਨਾਂ ਦਾ ਨਾਂ ਆਈ, ਉਹ ਉਹਨਾਂ ਦਾ ਰਿਸ਼ਤਾ ਹੋਇਆ ਇੱਥੇ ਉਹਨਾਂ। ਉਸ ਤੋਂ ਬਾਅਦ ਚਨਾਹ ਦੇ ਜਿਹੜੀ ਉਰਲੀ ਮਾਣੇ ਇੱਥੇ ਉਹਨਾਂ ਇਸ ਇਲਾਕੇ ਨੂੰ ਆਬਾਦ ਕੀਤਾ। ਔਰ ਜੰਗ ਤਾਰੀਖ ਬੜੀ ਪੁਰਾਣੀ ਹੈ। ਬਿਲਕੁਲ ਬਿਲਕੁਲ, ਜੰਗ ਕਬਲੇ ਮਸੀਹ ਦੌਰ ਤੋਂ ਹੀ ਇੱਥੇ ਆਬਾਦੀ ਆਈ ਜੀ ਆ। ਸਿਆਲਾਂ ਤੋਂ ਪਹਿਲੇ ਜੰਗ ਵਿੱਚ ਪਹਿਲੇ ਖੋਖਰ ਖਾਨਦਾਨ ਆਈ, ਉਹਦੀ ਹਕੂਮਤ ਰਹੀ। ਉਸ ਤੋਂ ਬਾਅਦ 200 ਸਾਲ ਉਹਨਾਂ ਦੀ ਹਕੂਮਤ ਰਹੀ, ਫਿਰ 200 ਸਾਲ ਨੌਲਾਨ ਉਹਨਾਂ ਦੀ ਹਕੂਮਤ ਰਹੀ। ਜੰਗ 1462 ਵਿੱਚ ਸਰਦਾਰ ਨਵਾਬ ਮਲ ਖਾਨ ਹਨ ਉਹਨਾਂ ਨੇ ਇਸ ਜੰਗ ਦੀ ਰਿਆਸਤ ਕਾਇਮ ਕੀਤੀ। 1462 ਤੋਂ ਲੈ ਕੇ ਤੇ 1822 ਤੱਕ ਤਕਰੀਬਨ 400 ਸਾਲ ਜਿਹੜਾ ਇਹ ਜੰਗ ਵਿੱਚ ਸਿਆਲ ਖਾਨਦਾਨ ਦੀ ਹਕੂਮਤ ਰਹੀ। ਠੀਕ ਹੈ। ਸਿਆਲ ਖਾਨਦਾਨ ਜਿਹੜਾ ਇਹ ਜਿਵੇਂ ਤੁਹਾਨੂੰ ਪਤਾ ਨਾ, ਖਾਸ ਤੌਰ ਤੇ ਮੰਡੀ ਵਾਲਾ, ਮੈਂ ਇੱਕ ਮਿਸਾਲ ਦੇਵਾਂ ਕਿ ਬਜ਼ੁਰਗਾਂ ਦੇ ਨਾਂ ਤੇ ਅਗੂਵਤ ਖਾਨਦਾਨ ਚੱਲਦੇ ਰਹੇ ਨੇ। ਬਿਲਕੁਲ। ਇਸੇ ਤਰ੍ਹਾਂ ਸਿਆਲਾਂ ਦੀ ਜਿਹੜੀਆਂ ਨੇ ਉਹ ਕੌਮਾਂ ਹਨ, ਮਤਲਬ ਜਿਹਦੇ ਬਜ਼ੁਰਗ ਦੇ ਨਾਂ ਜਲਾਲ ਖਾਨ ਆਈ ਉਹ ਜਲਾਲ ਖਨਾਣੇ ਸਦੀਵਣ ਲੱਗ ਗਏ। ਠੀਕ ਹੈ। ਇਹਦੇ ਨਾਂ ਦਾ ਨਾਂ ਹਾਂ ਮਤਲਬ ਭੈਰੂ ਆਈ ਉਹ ਬਰਵਾਣੇ ਸਦੀਵਣ ਲੱਗ ਗਏ, ਇੱਕ ਸਾਰੰਗ ਖਾਨ ਦੀ ਔਲਾਦ ਆਈ ਉਹ ਸਰਗਾਣੇ ਸਦੀਵਣ ਲੱਗ ਗਏ। ਇਹ ਸਾਰੇ ਬੇਸਿਕਲੀ ਸਿਆਲ ਹੀ 60 ਤੋਂ 70 ਸਬ ਕਾਸਟਾਂ ਸਿਆਲਾਂ ਦੀ। ਵਾਹ ਜੀ ਵਾਹ। ਇਹ ਜੰਗ ਦੇ ਤਕਰੀਬਨ ਇਸ ਵੇਲੇ ਵੀ 60 ਤੋਂ 70% ਰਕਬਤ ਜਿਹੜਾ ਹੈ ਉਹ ਸਿਆਲਾਂ ਕੋਲ ਹੈ। ਠੀਕ ਹੈ। ਸਿਆਲਾਂ ਦੀ ਜਿਹੜਾ ਹਕੂਮਤ ਆਈ ਉਹ ਦਰਿਆ ਰਾਵੀ ਤੱਕ, ਖਾਨੇਵਾਲ ਮੁਲਤਾਨ ਦੇ ਏਰੀਏ ਤੱਕ, ਔਰ ਇਦੋਂ ਮਨਕੇਰੇ ਤੱਕ, ਔਰ ਸ਼ਾਹਪੁਰ ਸਦਰ ਤੱਕ ਜਿਹੜਾ ਇਹ ਸਿਆਲ ਖਾਨਦਾਨ ਦੀ ਇਹ ਏਰੀਆ ਆਈ ਜਿਹੜੇ ਹੁਕਮਰਾਨ ਹਨ। ਠੀਕ ਹੈ। ਸਿਆਲਾਂ ਦੇ ਵਿੱਚੋਂ ਇੱਕ ਜਿਤਨੀਆਂ ਵੀ ਸਬ ਕਾਸਟ ਹਨ ਇਹਨਾਂ ਦੇ ਆਪਣੇ ਮੁਖਤਲਿਫ ਇਲਾਕੇ ਚੋਂ ਅੱਗੋਂ ਫਿਰ ਇਹਨਾਂ ਜਿਵੇਂ ਸਬ ਕਾਸਟ ਆਉਂਦੀਆਂ ਨਾ ਜੀ, ਉਹਨਾਂ ਦੇ ਮੁਖਤਲਿਫ ਇਲਾਕਿਆਂ ਚ ਰਿਆਸਤ ਦੇ ਵਿੱਚ ਇਹ ਵੀ ਗੁਜ਼ਾਰਿਸ਼ ਕਰਦੇ ਵਾਂ ਕਿ ਗਵਰਨਮੈਂਟ ਤੇ ਗਵਰਨਮੈਂਟ ਆਫ ਬ੍ਰਿਟਿਸ਼ ਜਿਹੜਾ ਦੌਰ ਆਈ, ਦੋ ਰਿਆਸਤਾਂ ਡੈਜ਼ਿਗਨੇਟਿਡ ਰਿਆਸਤਾਂ ਹਨ ਔਰ ਉਹਨਾਂ ਦੇ ਜਿਹੜੇ ਡੈਜ਼ਿਗਨੇਟਿਡ ਨਵਾਬ ਹਨ ਜੀ, ਬਹਾਵਲਪੁਰ ਰਿਆਸਤ ਇੱਕ ਰਿਆਸਤ ਆਈ ਤੇ ਜੰਗ ਰਿਆਸਤ ਆਈ। ਵਾਹ। ਮੇਰਾ ਜ਼ਾਤੀ ਤੌਰ ਤੋਂ ਆ ਜਾਈਏ ਤੇ ਕਿਉਂਕਿ ਬੇਸਿਕਲੀ ਇਹ ਜ਼ਿੰਮੇਦਾਰਾਂ ਔਰ ਬੈਕਗਰਾਊਂਡ ਆਈ ਅਬਾਉਦਾਦ ਤੋਂ ਜ਼ਿੰਮੇਦਾਰਾਂ ਆਈ ਤੇ ਇਹਨਾਂ ਦੀ ਮੁਖਤਲਿਫ ਜਿਹੜੀਆਂ ਸਬ ਕਾਸਟਾਂ ਹਨ ਸਾਰੇ ਹੀ ਇਹ ਜਿਹੜੇ ਬੇਸਿਕਲੀ ਜਿਹੜੇ ਨਵਾਬ ਖਾਨਦਾਨ ਹੈ, ਨਵਾਬ ਫੈਮਿਲੀ ਸਾਰੇ ਰਿਲੇਟਿਡ ਇਹਨਾਂ ਨਾਲ ਹੀ ਹਨ ਜੀ। ਠੀਕ ਹੈ ਜੀ। ਮੈਂ ਪਤਾ ਤੁਹਾਡਾ ਕੁਝ ਬੈਕਗ੍ਰਾਉਂਡ ਰਿਸ਼ਤੇਦਾਰ ਜੀ। ਅੱਛਾ, ਅੱਗੋਂ ਮੁਖਤਲਿਫ ਜਿਹੜੀ ਸਬ ਕਾਸਟਾਂ ਹਨ, ਸਾਡੀ ਸਬ ਕਾਸਟ ਜਿਹੜੀ ਆਈ ਉਹ ਅਸੀਂ ਹਸਨ ਖਾਨ ਆਈ, ਅਲ ਮਰੂਫ ਹਸੂ ਖਾਨ ਵਾਦੇ ਹਨ, ਅਸੀਂ ਉਹਦੀ ਔਲਾਦ ਹੈ, ਅਸੀਂ ਹਿਸਵਾਣੇ ਸਿਆਲ ਹੈ ਜੀ। ਠੀਕ ਹੈ, ਠੀਕ ਹੋ ਗਿਆ। ਵਾਹ ਮਾਸ਼ਾਅੱਲਾ ਸਰ ਜੀ ਜੀ, ਆਵਾਜ਼ ਹੁੰਦੀ ਪਈ ਬੜਾ ਹਿਸਟਰੀ ਤੇ ਮਾਸ਼ਾਅੱਲਾ ਬੂਰ ਹਾਸਲ ਹੈ ਦਵਾਨੇ ਤੇ, ਅੱਜ ਮੈਨੂੰ ਵੀ ਤੁਹਾਡਾ ਨਵਾਂ ਰੂਪ ਵੇਖਣਾ ਲੱਭਿਆ ਸਰ ਜੀ। ਹੁਣ ਡਾਇਰੈਕਟ ਆਓ ਖਜਰਾ ਆਪਣੇ ਬਚਪਨ ਉੱਤੇ, ਕਿਵੇਂ ਦੇ ਖਾਨ ਸਿਆਲ ਤੁਸੀਂ ਆਓ।
अच्छा मैं जी मैं उस पास आ जाना साडा जेड़ा जेड़ा मतलब इस दे विच कास्ट है इस एरिया जंग दे विच साडा मौजा है जी सानू जेड़ी जागीर मिली आई वो है हैड त्रिमु दे नाल आई जी मौजा मंसूर सियाल जी ठीक है ठीक हो गया। अच्छा इथे वत हर जेड़े हैं ना सब कास्टां उन्हां दी थोड़ी थोड़ी अपनी अपनी खूबियां हन जेड़ी मेन मतलब जेडे जंग जू हान ना जी सियाला दे अच्छा ओ मेन दो त्रै कौम मेन मेन हान जी ओ दे विच जेडे जेडी मार्शल अगो सियाला जेडे मार्शल हान ये जेडे हाँ। वारियां हान खुद नवाब जेडे हान जेडे मतलब वाली हान या सदे ओ खुद बड़े वारियां हान अगो जेडिया सब कास्ट हान उना दे विचों ए जेडी साडे सवाना सब कास्ट ए ए बड़े ए खुद साडे बावजूद मतलब इन्हां दे मेन ਜਿਹੜੇ ਜਰਨੈਲ ਹਨ ਉਹਨਾਂ ਦੇ ਵਿੱਚ ਇਹ ਵੀ ਸ਼ਾਮਿਲ ਹਨ ਠੀਕ ਹੈ ਠੀਕ ਤੇ ਸਿਆਲ ਇਹਨਾਂ ਨੇ ਜਿਹੜੇ ਸਾਰਿਆਂ ਨੇ ਜਿੱਥੇ ਵੀ ਮੁੜ ਕਬੀਲੇ ਹਨ ਨਾ ਜੀ ਹਕੂਮਤ ਸਾਰੇ ਮੁਸ਼ਾਵਰਤ ਨਾਲ ਚ ਰਹਿੰਦੇ ਆ ਬਿਲਕੁਲ ਠੀਕ ਹੋ ਗਿਆ ਜਿਸ ਵੇਲੇ ਕੋਈ ਕਿਦਾਂ ਹੀ ਲੜਾਈ ਹੋਵੇ ਆ ਤੇ ਮੁੜ ਸਾਰੇ ਇਕੱਠੇ ਹੋ ਕੇ ਬਣਦੇ ਆ ਮੁੜ ਮਸ਼ਵਰੇ ਕਰਦੇ ਆ ਤੇ ਹਕੂਮਤ ਜਿਹੜੀ ਜੀ ਉਹ ਵੀ ਮਸ਼ਵਰੇ ਨਾਲ ਚੱਲਦੀ ਰਹੀ ਇਹ ਜਿਸ ਵੇਲੇ ਹੈਡ ਤ੍ਰਿਮੂ ਬਣਿਆ ਜੀ ਸਾਡਾ ਰਕਬਾ ਜਿਹੜਾ ਸਾਰਾ ਉਹ ਹੈਡ ਤ੍ਰਿਮੂ ਚ ਆ ਗਿਆ ਠੀਕ ਹੈ ਸਾਨੂੰ ਸ਼ਿਫਟ ਹੋਣਾ ਪੈ ਗਿਆ ਮੁਖਤਲਿਫ ਜਗ੍ਹਾ ਦੇ ਉੱਤੇ ਜੀ ਠੀਕ ਹੈ ਉਹਦੇ ਵਿੱਚ ਸਾਨੂੰ ਜ਼ਿਲ੍ਹਾ ਖਾਨੇਵਾਲੇ ਚ ਵੀ ਜਾ ਕੇ ਸਾਨੂੰ ਸੈਟਲ ਹੋਣਾ ਪਿਆ ਜੰਗ ਦੇ ਮਨਸੂਰ ਸਿਆਲ ਤੋਂ ਨਿਕਲ ਕੇ ਸ਼ੋਰਕੋਟ ਕੋਲੋਂ ਵੀ ਤੇ ਥਾਣਾ ਜਿਹੜਾ ਸਾਡਾ ਇਹ ਸਰਦਾਰ ਮੁੱਛੀਆਲਾ ਦਾ ਇਲਾਕਾ ਇਸ ਦੇ ਵਿੱਚ ਵੀ ਫਿਰ ਸਾਨੂੰ ਜ਼ਮੀਨਾਂ ਅਲਾਟ ਹੋਈਆਂ ਮਤਲਬ ਇਹਦੇ ਬਦਲੇ ਦੇ ਵਿੱਚ ਸਾਨੂੰ ਜ਼ਮੀਨਾਂ ਮਿਲੀਆਂ ਜੀ ਅਸੀਂ ਮੇਰਾ ਬਚਪਨ ਗੁਜ਼ਰਿਆ ਜੀ ਖਾਨੇਵਾਲ ਵਿੱਚ ਠੀਕ ਹੈ ਉੱਥੇ ਪਿੰਡ ਜਿਹੜਾ ਹੈ ਜੇ ਕਤਾਲਪੁਰ ਆਈ ਉੱਥੇ ਮਿਡਲ ਤੱਕ ਜਿਹੜੀ ਉਹ ਤਾਲੀਮ ਹਾਸਿਲ ਕੀਤੀ ਜੀ ਮਿਡਲ ਤੋਂ ਬਾਅਦ ਜਿਹੜੇ ਵਾਲਿਦ ਸਾਹਿਬ ਨੇ ਸਾਨੂੰ ਸਾਰਿਆਂ ਭੈਣਾਂ ਵੀਰਾਂ ਨੂੰ ਸ਼ਿਫਟ ਕੀਤਾ ਮੁਲਤਾਨ ਜੀ ਕਿਉਂਕਿ ਮੁਲਤਾਨ ਉਸ ਵੇਲੇ ਜੰਗ ਦੇ ਲੋਕ ਜਿਹੜੇ ਸਾਡਾ ਰਿਆਸਤ ਜਿਹੜੀ ਮੁਲਤਾਨ ਦੇ ਵਾਲੀਆਂ ਉਹਨਾਂ ਨਾਲ ਜ਼ਿਆਦਾ ਅੱਛਾ ਤਾਲੁਕ ਆਈ ਔਰ ਲੋਕਾਂ ਦਾ ਰੁਝਾਨ ਸਾਡਾ ਜ਼ਿਆਦਾ ਮੁਲਤਾਨ ਵਾਸਤੇ ਆਈ ਓਕੇ ਫਿਰ ਮੈਂ ਮੈਟ੍ਰਿਕ ਮੁਲਤਾਨ ਵਿੱਚੋਂ ਕੀਤੀ ਜੀ ਕੰਪ੍ਰੀਹੈਂਸਿਵ ਸਕੂਲ ਵਿੱਚੋਂ ਫਿਰ ਮੈਂ ਗ੍ਰੈਜੂਏਸ਼ਨ ਬੋਸਰ ਰੋਡ ਕਾਲਜ ਵਿੱਚੋਂ ਕੀਤੀ ਜੀ ਮੁਲਤਾਨ ਵਿੱਚੋਂ ਹੀ ਵਾਹ ਫਿਰ ਮੈਂ ਲਾਅ ਕੀਤਾ ਜੀ ਇਸਲਾਮੀ ਯੂਨੀਵਰਸਿਟੀ ਬਾਵਲਪੁਰ ਤੋਂ ਜੀ LLB ਕੀਤਾ ਜੀ ਠੀਕ ਹੈ ਤੇ ਮੈਂ ਬਚਪਨ ਜਿਹੜਾ ਹੈ ਉਹ ਉਸ ਵੇਲੇ ਬਚਪਨਾ ਗੁਜ਼ਰਿਆ ਜਦੋਂ ਦਾਂਦਾ ਨਾਲ ਗਾਹ ਗਾਉਂਦੇ ਹਨ ਜੀ ਤੁਹਾਨੂੰ ਸੁਣਦੇ ਹੋ ਸੋ ਤੁਸੀਂ ਦੇਖਿਆ ਤਾਂ 9 ਸਾਲ ਮੈਂ ਤੁਹਾਨੂੰ ਥੋੜੀ ਜਿਹੀ ਉਮਰ ਵਿੱਚ 10 ਸਾਲ ਵੱਡਾ ਹਾਂ ਜੀ ਹਾਂ ਤੁਸੀਂ ਤਵੇਖ ਕੇ ਆਓ ਵੇਲਾ ਫੇਰ ਤੇ ਵਿਦਿਆ ਸੀ ਆ ਉਸਲੇ ਅਸਾਂ ਬੰਦ ਜੀ ਆ ਬੰਦਿਆਂ ਨੂੰ ਵਿਦਿਆ ਸੀ ਜੀ ਜਿਹੜੇ ਮਤਲਬ ਸਾਡੇ ਉਹ ਰਾਹ ਖੁੰਦੇ ਹਨ ਅਜੇ ਕੰਮ ਕਰਦੇ ਨੇ ਉਹਨਾਂ ਨੂੰ ਅਸੀਂ ਰਾਹ ਕਰਨੇ ਆ ਤੇ ਉਹ ਮਸ਼ਹੂਰ ਆਈ ਸਾਡੇ ਕਾਫੀ ਸਾਰੇ ਮੱਝੀ ਤੇ ਗਾਵਾਂ ਤੇ ਭੇਡਾਂ ਵੀ ਸਾਡੀਆਂ ਹੁੰਦੀਆਂ ਹਨ ਆਈਓ ਜਿਵੇਂ ਹੁੰਦੇ ਨੇ ਤੇ ਲੋਕ ਚ ਰਹਿੰਦਿਆਂ ਨੂੰ ਲੈ ਜਾਂਦੇ ਆ ਜਿਹੜੇ ਆਜੜੀ ਹੁੰਦੇ ਹਨ ਸਾਡੇ ਉਸ ਵੇਲੇ ਉਹਨਾਂ ਦੇ ਬਾਰੇ ਚ ਇਹ ਮਸ਼ਹੂਰ ਹੁੰਦਾ ਆਈ ਉਹ ਇੱਕ ਬੰਡ ਆਖਿਆ ਈ ਬਈ ਜੱਟ ਨਾ ਆਉਂਦੇ ਨਾ ਇਹ ਰਾਖ ਨਾ ਆਉਂਦੇ ਤਾਂ ਗਾਹ ਬੰਦਿਆਂ ਨੂੰ ਗਾਣੇ ਪਵੇਣਾ ਠੀਕ ਹੈ ਜੀ ਉਹ ਬੰਦੇ ਹੀ ਨਹੀਂ ਸਮਝਦੇ ਆ ਚੁਗਲੇ ਹੈਲੋ ਜੀ ਜੀ ਆਵਾਜ਼ ਸਰ ਖਾਨ ਸਾਹਿਬ ਆ ਰਹੀ ਹੈਲੋ ਜੀ ਜੀ ਹੈਲੋ ਖਾਨ ਸਾਹਿਬ ਆਵਾਜ਼ ਆ ਰਹੀ ਹੈ ਬੋਲੋ ਬੋਲੋ ਬਈ ਉਹ ਗਾਹ ਦੇ ਵਿੱਚ ਨਾ ਐਡੀ ਗਰਮੀ ਹੁੰਦੀ ਆਈ ਜੀ ਆ ਉਹ ਜਿਥੇ ਗਾਹ ਗਮਦੇ ਹਨ ਨਾ ਜੀ ਢੇਰੀਆਂ ਬਾਂਧੀਆਂ ਕਣਕ ਵੱਡੀ ਹੁੰਦੀ ਆਈ ਤੇ ਵੱਧ ਦਾਂਦਾਂ ਦੇ ਪਿੱਛੋਂ ਨਾ ਵੱਡੇ ਵੱਡੇ ਢੇਰ ਬੰਨ ਕੇ ਉਹ ਫਿਰਦੇ ਆਂ ਗਰਮੀਆਂ ਦੇ ਵਿੱਚ ਨਾ ਜੀ ਜੀ ਹਾਂ ਜੀ ਹਾਂ ਬਾਹਰ ਸਿਰ ਦੁਪਾਰ ਹੀ ਸਾਡੇ ਮਣੇ ਉਹ ਤੇ ਬੰਡ ਆਖੇ ਜੀ ਨੇ ਜੀ ਹਾਂ ਫਲ ਫਲੇ ਆਂ ਦੇ ਫਲ ਬੰਡ ਉਹ ਬੰਡ ਤਮਾਸ਼ੇ ਚ ਆਖਿਆ ਬਈ ਫਲੇ ਫਲੇ ਹਾਂ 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 ਫਲੇ ਬਈ ਉਹ ਜਿਹੜੇ ਇਹ ਜੱਟ ਨਵੇਂ ਨਾ ਨਾ ਤੇ ਗਾ ਬੰਦਿਆਂ ਨੂੰ ਗਾਣੇ ਪਵੇਣਾ ਠੀਕ ਹੈ ਤੇ ਇਹ ਆਜੜੀ ਨਾ ਹੁੰਦੇ ਮੈਂ ਖਾਨ ਸਾਹਿਬ ਦਿਲ ਕਰਦਾ ਸੁਣਦਾ ਸਾਰੀ ਦਿਹਾੜ ਰਵਾਂ ਮਾਸ਼ਾਅੱਲਾ ਤੁਹਾਡਾ ਸਟਾਈਲ ਬੜਾ ਕਲਾਸਿਕਲ ਬੋਲਣੇ ਦਾ
ਤੇ ਉਹ ਟਾਈਮ ਦਾ ਵੀ ਥੋੜਾ ਮੇਰੇ ਨੂੰ ਥੋੜਾ ਜਿਹਾ ਮੇਰਾ ਸਵਾਲ ਨਾਲ ਹੀ ਦੂਜਾ ਵੀ ਲੈ ਲਓ ਤੇ ਮੁੜ ਬੋਲੋ ਖੁੱਲ ਕੇ ਪੁਲਿਸ ਲਾਈਨ ਸਰ ਕਿਉਂ ਚੂਜ਼ ਤੁਸੀਂ ਫਿਰ ਕੀਤੀ ਸਟੱਡੀ ਤੋਂ ਬਾਅਦ ਲਾ ਕਰਕੇ ਤੇ ਫਿਰ ਤੁਸੀਂ ਇਸ ਫੀਲਡ ਚ ਆ ਗਏ ਪੁਲਿਸ ਨਾ ਜੀ ਬਚਪਨਾ ਜਿਹੜਾ ਨਾ ਜੀ ਮੈਂ ਤੁਹਾਨੂੰ ਦੱਸਾਂ ਕਿ ਮੈਂ ਬਚਪਨ ਵਿੱਚ ਨਾ ਜਿਹੜੇ ਮੇਰੇ ਹਮ ਉਮਰ ਛੋਰ ਹੁੰਦੇ ਹਨ ਜੀ ਇਹ ਮਤਲਬ ਕੋਈ 8-10 ਸਾਲ ਦੇ 12 ਸਾਲ ਦੇ ਇਹ ਸਾਰੇ ਕੋਈ ਖੇਡਦੇ ਹਨ ਕੋਈ ਕੁਝ ਕਰਦੇ ਹਨ ਤੇ ਮੈਂ ਨਾ ਜਿਸਲੇ ਇਹ ਪਰੇ ਪੰਚਾਇਤ ਲੱਗੀ ਹੋਈ ਹੋਵੇ ਨਾ ਤੇ ਬਜ਼ੁਰਗ ਬੈਠੇ ਹੋਣਾ ਨਾ ਤੇ ਮੈਂ ਬਜ਼ੁਰਗਾਂ ਕੋਲ ਬਾਂਦਾ ਹਾਂ ਜੀ ਮਾਸ਼ਾਅੱਲਾ ਬੜੀ ਔਰ ਗੱਲਾਂ ਸੁਣਦਾ ਮੂੰ ਪਰੇ ਪੰਚਾਇਤਾਂ ਮੁੱਕਦੀਆਂ ਸੁਣਦਾ ਮੂੰ ਵੇਦਾ ਮੂੰ ਬੰਦਿਆਂ ਨਾਲ ਬਈ ਕਿਵੇਂ ਪੰਚਾਇਤਾਂ ਮੁੱਕਦੀਆਂ ਹਨ ਔਰ ਫਿਰ ਉੱਥੇ ਬੜੀਆਂ ਗੱਲਾਂ ਆਉਂਦੀਆਂ ਹਨ ਉਹ ਜੀ ਫਲਾਣੇ ਥਾਣੇਦਾਰ ਕੋਲ ਤਫਤੀਸ਼ ਵਾਸਤੇ ਗਿਆ ਸੀ ਜੀ ਉਸ ਦੀ ਬੜੀ ਤਫਤੀਸ਼ ਕੀਤੀ ਜੀ ਉਹ ਫਲਾਣੇ ਐਸ ਐਚ ਓ ਨੇ ਜੀ ਉਹ ਬੜਾ ਇਨਸਾਫ ਕੀਤਾ ਜੀ ਉਹ ਫਲਾਣੇ ਥਾਣੇਦਾਰ ਨੇ ਜੀ ਬੜੀ ਬੇਇਨਸਾਫੀ ਕੀਤੀ ਜੀ ਉਹ ਜੀ ਉਸ ਇੰਜ ਕਰ ਦਿੱਤਾ ਉਹ ਸ਼ੁਰੂ ਚ ਨਾ ਜੀ ਇੱਕ ਜ਼ਿਹਨ ਚ ਆਈ ਕਿ ਇਹ ਸਾਡੇ ਜਿਹੜੀਆਂ ਲੋਕ ਹਨ ਜਿਹਨਾਂ ਨੂੰ ਮਤਲਬ ਨਹੀਂ ਨਾ ਕਿੱਥੋਂ ਇਨਸਾਫ਼ ਮਿਲਦਾ ਜਾਂ ਕਹਿੰਦਾ ਜ਼ਿਆਦਤੀ ਹੁੰਦੀ ਹੈ ਤਾਂ ਬੰਦੇ ਦੋ ਪਾਸੇ ਵੇਦੇ ਆ ਜਿਹੜਾ ਕੋਈ ਗਰੀਬ ਆਦਮੀ ਜਾਂ ਬੇਕਸ ਬੰਦਾ ਹੁੰਦਾ ਇਹਨਾਂ ਦੀ ਉਹ ਦੋ ਪਾਸੇ ਵੇਦਾ ਹੀ ਜਾਂ ਉਹ ਉਲਬਾ ਦੁਆ ਦਿੰਦਾ ਹੀ ਜਾਂ ਅੱਲਾਹ ਕੋਲ ਤੂੰ ਪੁੱਛ ਤੇ ਜਾਂ ਮੁੜੋ ਥਾਣੇ ਵਾਲੇ ਪਾਸੇ ਟੁਰ ਪੈਂਦੇ ਆ ਬਿਲਕੁਲ ਇੱਕ ਇੱਕ ਬਚਪਨ ਤੋਂ ਨਾ ਜੀ ਇੱਕ ਜ਼ਿਹਨ ਚ ਆਈ ਕਿ ਯਾਰ ਮੈਂ ਨਾ ਮਤਲਬ ਬਚਪਨ ਵਿੱਚ ਨਾ ਜਿਵੇਂ ਅਸੀਂ ਪੜ੍ਹਦੇ ਸੀ ਨਾ ਤੇ ਉਹ ਮੈਨੂੰ ਐਵੇਂ ਨਾ ਮੇਰੇ ਨਾਲ ਦੋਸਤ ਜਿਹੜਾ ਆਦੇ ਨਾ ਜੀ ਕਿਸੇ ਦੇ ਗੱਲ ਗੱਲ ਹੋਇਆ ਨਾ ਤੇ ਆਦਿਆਂ ਦੀ ਇਹ ਜੀ ਸਾਡੇ ਪੁਲਿਸ ਅਫਸਰ ਸਾਹਿਬ ਬੰਦੀ ਐਵੇਂ ਹੀ ਮਤਲਬ ਅਸੀਂ ਪੜ੍ਹਦੇ ਠੀਕ ਹੈ ਸ਼ੁਕਲ ਤੇ ਉਹ ਹਾਂ ਮਤਲਬ ਇੱਕ ਸ਼ੌਕ ਹੈ ਯੂਨੀਫਾਰਮ ਦਾ ਵੀ ਸ਼ੌਕ ਆਈ ਮੈਨੂੰ ਆਰਮੀ ਦਾ ਵੀ ਸ਼ੌਕ ਆਈ ਤੇ ਪੁਲਿਸ ਦਾ ਵੀ ਸ਼ੌਕ ਆਈ ਠੀਕ ਹੈ ਠੀਕ ਹੈ ਮਾਸ਼ਾਅੱਲਾ ਤੇ ਅੱਲਾ ਪੂਰੇ ਕੀਤੇ ਖਾਨ ਸਾਹਿਬ ਤੁਹਾਡੇ ਸ਼ੌਕ ਤੇ ਇਸ ਵਾਸਤੇ ਮਤਲਬ ਜਿਹੜੀ ਹੈ ਨਾ ਪੁਲਿਸ ਲਾਈਨ ਜਿਹੜੀ ਹੈ ਮਤਲਬ ਇਹ ਲਾਈਨ ਜਿਹੜੀ ਇਹ ਮੈਂ ਕੀਤੀ ਔਰ ਫਿਰ ਮੇਰਾ ਇੱਕ ਛੋਟਾ ਭਾਈ ਹੈ ਜੀ ਉਹ ਮੇਜਰ ਆਰਮੀ ਉਸ ਆਰਮੀ ਜੁਆਇਨ ਕੀਤੀ ਵਾਹ ਜੀ ਦੂਸਰਾ ਇੱਕ ਭਾਈ ਹੈ ਜੀ ਉਹ ਵਕੀਲ ਬਣਿਆ ਉਹ ਅਸਿਸਟੈਂਟ ਅਟਾਰਨੀ ਜਨਰਲ ਹੈ ਜੀ ਹਾਈ ਕੋਰਟ ਵਿੱਚ ਮਾਸ਼ਾਅੱਲਾ ਮਾਸ਼ਾਅੱਲਾ ਜੀ ਆ ਬੜਾ ਬੜਾ ਭਾਈ ਜਿਹੜਾ ਹੈ ਜੀ ਉਹ ਬੈਂਕ ਮੈਨੇਜਰ ਹੈ ਜੀ ਤੇ ਜਿਹੜਾ ਵੱਡੇ ਸਾਲ ਦੇ ਵੱਡੇ ਜੀ ਹਾਂ ਤੇ ਇਸ ਤਰ੍ਹਾਂ ਮਤਲਬ ਪੰਜ ਭਾਈਆਂ ਅਸੀਂ ਜੀ ਵੱਡੇ ਜਿਹੜੇ ਨੇ ਉਹ ਜ਼ਿੰਮੇਵਾਰਾ ਕਰਦੇ ਨੇ ਤਰੇ ਸਿਸਟਰਾਂ ਇੱਕ ਸਿਸਟਰ ਦੀ ਉਹ ਅਮਰੀਕਾ ਸੈਟਲ ਨੇ ਇੱਕ ਬੈਨ ਹੋਈ ਸਾਡੇ ਜਿਹੜੇ ਉਹ ਡੀਐਸਪੀ ਨੇ ਇੱਕ ਬੈਨ ਹੋਈ ਜਿਹੜੇ ਨੇ ਉਹ ਯੂਬੀਐਲ ਜੀ ਉਹ ਏਵੀਪੀ ਐਨ ਜੀ ਮਾਸ਼ਾਅੱਲਾ ਮਾਸ਼ਾਅੱਲਾ ਸਰ ਜੀ ਇਹ ਸਵਾਨੇ ਹੋ ਗਿਆ ਬੈਕਗ੍ਰਾਉਂਡ ਜਿਸ ਵੇ ਤੋਂ ਕਰਕੇ ਤੇ ਤੁਹਾਡਾ ਪੁਲਿਸ ਜਿਹੜੀ ਇਹ ਜੁਆਇਨ ਕੀਤੀ ਜੀ ਸਰ ਜੀ ਇੱਕ ਤੋਂ ਸਵਾਲ ਇੱਕ ਨਵਾਂ ਬਣ ਗਿਆ ਮੇਰਾ ਤਲਕ ਥੋੜਾ ਜਿਹਾ ਤੁਹਾਡਿਆਂ ਸਸੁਰਾਲੀਆਂ ਨਾਲ ਵੀ ਹੈ ਤੇ ਨਵਾਬ ਇਦੋਂ ਇਹ ਵੀ ਦੱਸੋ ਬਾ ਨਵਾਬ ਤੁਹਾਡੇ ਸਸੁਰਾਲੀ ਵੀ ਮਾਸ਼ਾਅੱਲਾ ਬੜੇ ਖਾਨਦਾਨੀ ਲੋਕ ਜੰਗ ਚੋ ਥੋੜਾ ਜਿਹਾ ਉਹਨਾਂ ਦਾ ਵੀ ਦੱਸ ਚੜੋ ਜੀ ਸਮਝ ਨਹੀਂ ਆਈ ਜਿਹੜਾ ਦੁਰਾ ਸਰ ਮੈਂ ਆ ਕਿਹਾ ਮੈਂ ਤੁਹਾਡੇ ਉਸ ਆਪਣਾ ਦਾਦਕਾ ਤੇ ਦੱਸ ਦਿਓ ਮੈਂ ਥੋੜਾ ਸਸੁਰਾਲੀਆਂ ਦਾ ਵੀ ਦੱਸੋ ਬਾ ਨਵਾਬ ਜੰਗ ਦੇ ਤੁਹਾਡੇ ਮਾਸ਼ਾਅੱਲਾ ਉਹਨਾਂ ਦਾ ਵੀ ਥੋੜਾ ਤਾਰਫ ਕਰਾਓ ਜਿਹਦੇ ਤੁਹਾਡੀ ਸ਼ਾਦੀ ਹੋਈ ਜੀ ਮੈਂ ਤੁਹਾਨੂੰ ਦੱਸਿਆ ਨਾ ਜੀ ਇਹ ਹਾਂ ਇਹ ਜੰਗ ਜਿਹੜੀ ਨਾ ਜੀ ਡੈਜ਼ਿਗਨੇਟਿਡ ਸਟੇਟ ਆਈ ਤੇ ਇਹ ਨਵਾਬ ਜਿਹੜੇ ਹਨ ਜੀ ਅੱਜ ਵੀ ਮੇਰੇ ਜਿਹੜੇ ਸੁਸਰ ਹਨ ਜੀ ਉਹ ਉਹਨਾਂ ਦੇ ਕੋਲ ਟਾਈਟਲ ਹੈ ਜੀ ਨਵਾਬੀ ਦਾ ਨਵਾਬ ਸ਼ਮਸ਼ੇਰ ਅਲੀ ਖਾਨ ਸਿਆਲ ਜੀ ਮਾਸ਼ਾਅੱਲਾ ਜੀ ਮਾਸ਼ਾਅੱਲਾ ਜੀ ਇਹ ਰਿਟਾਇਰਡ ਗ੍ਰੇਡ 20 ਰਿਟਾਇਰ ਹੋਏ ਜੀ ਪੀਸੀਐਸ ਅਫਸਰ ਹਨ ਬਾਕੀ ਜਿਹੜੇ ਮਿਸਰ ਦੇ ਔਰ ਮੇਰੇ ਜਿਹੜੇ ਫਾਦਰ ਲਾ ਹਨ ਉਹਨਾਂ ਦੇ ਜਿਹੜੇ ਮਾਮੂ ਹਨ ਜੀ ਮੇਰੀ ਮਿਸਰ ਦੇ ਨਵਾਬ ਅਮਾਨੁੱਲਾ ਖਾਨ ਜੀ ਸਿਆਲ ਉਹ ਖੁਦ MNA ਰਹੇ ਹਨ ਜੀ ਬੇਟਾ ਉਹਨਾਂ ਦਾ ਨਵਾਬ ਖੁਰਮ ਖਾਨ ਸਿਆਲ ਜੀ ਉਹ MPA ਰਹੇ ਜੀ ਸਾਡੇ ਹੋਰ ਕਜ਼ਨ ਹਨ ਜੀ ਨਵਾਬ ਬਾਬਰ ਅਲੀ ਖਾਨ ਸਿਆਲ ਉਹ ਪਿਛਲੇ ਹੁਣ ਜਿਹੜੇ ਟਨਿਊਰ ਗੁਜ਼ਰਿਆ ਜੀ ਉਹ ਚੇਅਰਮੈਨ ਰਹਿਣ ਜੀ ਇੱਥੇ ਡਾਂਗ ਜ਼ਿਲ੍ਹਾ ਕੌਂਸਲ ਦੇ ਜੀ ਜੀ ਬਿਲਕੁਲ ਬਿਲਕੁਲ ਪਤਾ ਜੀ ਵਾਹ ਜੀ ਵਾਹ ਮਾਸ਼ਾਅੱਲਾ ਉਹ ਜਿਹੜਾ ਇਹ ਆਉਣ ਵਾਲੀ ਇਲੈਕਸ਼ਨ ਜਿਹੜਾ ਹੈ ਉਹ ਮੇਰੇ ਫਾਦਰ ਇਨ ਲਾ ਦੀ ਹੈ ਆਪਣੀ ਮਰਜ਼ੀ ਉਹ ਉਹਨਾਂ ਦਾ ਪ੍ਰੋਗਰਾਮ ਇਹ ਜੀ ਇਲੈਕਸ਼ਨ ਲੜਨ ਦਾ ਜਾਂ ਆਪ ਲੜ ਸਕਣ
ਜਾਂ ਉਹਨਾਂ ਦਾ ਬੇਟਾ ਲੜ ਸੀ ਤੇ ਜਾਂ ਉਹਨਾਂ ਦੀ ਬੇਟੀ ਲੜ ਸੀ ਜੀ ਗੁਲੂਕਾਰ ਹੋਇਆ ਮਨਸੂਰ ਮਲੰਗੀ ਵੀ ਦਵਾਡਾ ਤਾਲਬ ਦਰਦ ਵੀ ਦਵਾਡਾ ਲੂਣੇ ਵਾਲੇ ਵੀ ਦਵਾਡੇ ਬੜਾ ਬੜਾ ਸ਼ਾਇਰ ਵੀ ਹੋਇਆ ਤੇ ਸਰ ਜੀ ਦਵਾਡਾ ਜ਼ਰਾ ਮੁਸੀਕੀ ਨਾਲ ਤੇ ਇਸ ਲਿਟਰੇਚਰ ਨਾਲ ਸ਼ਾਇਰੋ ਸ਼ਾਇਰੀ ਨਾਲ ਪਿਆਰ ਮੁਹੱਬਤ ਨਾਲ ਦਵਾਡਾ ਕਿਵੇਂ ਦਾ ਲਗਾ ਹੋਵੇ ਸਰ ਪੜੇ ਲਿਖੇ ਲੋਕ ਜੰਗ ਦੀ ਧਰਤੀ ਪੈਦਾ ਕੀਤੇ ਨੇ ਸ਼ਾਇਦ ਤੁਹਾਨੂੰ ਤੁਹਾਡੇ ਇਲਮ ਵਿੱਚ ਹੋਵੇ ਜਾਂ ਨਾ ਹੋਵੇ ਬਹਰਾਲ ਡਾਕਟਰ ਅਬਦੁਲ ਸਲਾਮ ਜਿਹੜੇ ਨੋਬਲ ਜਿਹਨਾਂ ਨੂੰ ਪ੍ਰਾਈਜ਼ ਮਿਲਿਆ ਉਹ ਜੀ ਜੰਗ ਤੋਂ ਤਾਲਕ ਉਹਨਾਂ ਦਾ ਵੀ ਵਾਹ ਵਾਹ ਬੇ ਵਾਹ ਕਿਆ ਕਹਿਣੇ ਠੀਕ ਹੋ ਗਿਆ ਹਾਂ ਔਰ ਅੱਜ ਕੱਲ ਇੱਥੇ ਪਾਕਿਸਤਾਨ ਦੇ ਜਿਹੜੇ ਨੰਬਰ 1 ਹਾਰਟ ਸਪੈਸ਼ਲਿਸਟ ਨੇ ਡਾਕਟਰ ਸ਼ਹਿਰਯਾਰ ਸਾਹਿਬ ਨੇ ਡਾਕਟਰ ਹਸਪੀਟਲ ਵਿੱਚ ਬੰਦ ਦੇ ਉਹਨਾਂ ਦਾ ਤਾਲਕ ਵੀ ਜੰਗ ਨਾਲ ਹੈ ਜੀ ਜੀ ਆ ਨਹੀਂ ਸਰ ਉਹੀ ਤਾਂ ਮੈਂ ਮਤਲਬ ਜੀ ਜੰਗ ਨਾਲ ਸੋਰਾ ਜਿਹੜੇ ਜੀ ਸੋਰਾ ਦੀ ਗੱਲ ਕਰ ਰਿਹਾ ਤੇ ਗੁਲੂਕਾਰੀ ਦੀ ਕਿਉਂਕਿ ਬਰਵਾਣਾ ਫਖਰ ਬਰਵਾਣਾ ਸਾਹਿਬ ਦੋਸਤ ਨੇ ਬੜੇ ਬੜੇ ਜੰਗ ਜੋ ਜੀ ਮੇਰੇ ਅੱਛੇ ਦੋਸਤ ਜੱਪੇ ਬੱਟੀ ਬੜੇ ਬੜੇ ਅਫਸਰ ਨੇ ਸਰ ਤੁਸੀਂ ਆਪਣੇ ਰੋਮਾਂਸ ਦੇ ਬਾਰੇ ਚ ਜ਼ਰਾ ਜਿਹੜੀ ਆ ਮੁਸੀਕੀ ਇਹ ਦਵਾਰ ਕਿਹੜਾ ਮਲੰਗ ਪਸੰਦ ਹੈ ਤੇ ਸ਼ਾਇਰ ਕਿਹੜਾ ਪਸੰਦ ਸ਼ਾਇਰ ਜਿਹੜੇ ਨਾ ਜੀ ਮੈਨੂੰ ਯਕੀਨ ਕਰੋ ਨਾ ਮੈਨੂੰ ਆਪਣੀ ਜ਼ਬਾਨ ਦੇ ਸ਼ਾਇਰ ਜ਼ਿਆਦਾ ਪਸੰਦ ਨੇ ਉਹਨਾਂ ਦੇ ਵਿੱਚੋਂ ਜੀ ਫੌਤ ਹੋ ਗਏ ਨਾਲ ਨੂੰ ਬਖਸ਼ੇ ਯਾਸੀਨ ਆਈ ਜੀ ਸ਼ਾਇਰ ਇੱਕ ਯਾਸੀਨ ਦੇ ਦੌੜੇ ਤੇ ਤਾਜ ਜੀ ਠੀਕ ਹੈ ਹਾਂ ਉਹ ਹਾਂ ਉਸ ਤੋਂ ਬਾਅਦ ਜੀ ਤਾਜ ਹੈ ਜੀ ਇੱਕ ਰਿਆਜ਼ ਹੈ ਜੀ ਰਿਆਜ਼ ਸਿਆਲ ਹੈ ਵਿਚਾਰਾ ਪਿਛਲੇ ਦਿਨ ਫੌਤ ਹੋ ਗਏ ਜੀ ਠੀਕ ਹੈ ਠੀਕ ਹੈ ਤੇ ਸਰ ਜੀ ਮੈਂ ਇਹਨਾਂ ਤਾਲਬ ਦਰਦ ਤੇ ਮਨਸੂਰ ਮਲੰਗੀ ਜੋ ਉਸ ਤੋਂ ਬਾਅਦ ਜਿਹੜੇ ਮੈਂ ਉਸੇ ਪਾਸੇ ਆਉਂਦਾ ਪਿਆ ਜੀ ਉਸੇ ਪਾਸੇ ਆਉਂਦਾ ਪਿਆ ਮੈਨੂੰ ਇਹ ਸਾਰੇ ਪਸੰਦ ਆਣ ਜੀ ਠੀਕ ਮੈਨੂੰ ਮਨਸੂਰ ਮਲੰਗੀ ਤੇ ਇੰਜ ਸਮਝੋ ਨਾ ਜੀ ਮਨਸੂਰ ਮਲੰਗੀ ਤੇ ਸਾਡੇ ਸਮਝੋ ਨਾ ਬਈ ਉਹ ਬਸ ਸਾਡੇ ਕੋਲ ਹੀ ਪਲੇ ਆਈ ਜੀ ਠੀਕ ਹੈ ਵਾਹ ਤਾਲਿਬ ਹੁਸੈਨ ਦਰਦ ਅੱਛਾ ਅੱਜ ਕੱਲ ਸਾਡਾ ਜੰਗ ਦਾ ਬੜਾ ਅੱਛਾ ਗੁਲੂਕਾਰ ਹੈ ਜੀ ਇਰਸ਼ਾਦ ਹੁਸੈਨ ਟੈਡੀ ਉਹਦਾ ਬੇਟਾ ਹੈ ਉਹਨਾਂ ਬਾਸ ਆਪਣਾ ਅਸ਼ਰਫ ਲਿੱਟੀ ਹੈ ਜੀ ਤੇ ਮੈਂ ਤੇ ਹੁਣ ਥੋੜਾ ਜਿਹਾ ਟਾਈਮ ਨਹੀਂ ਮਿਲਦਾ ਅਦਰਵਾਈਜ਼ ਮੈਂ ਤੇ ਆਪਣੀ ਕਾਰ ਚ ਭਵਾਨਾ ਜੀ ਦੇ ਜਾਂ ਸਾਰੇ ਇਹਨਾਂ ਦੀ ਸਾਰੀਆਂ ਕਿਸ਼ਤਾਂ ਮੈਂ ਰੱਖੀ ਹੁੰਦੀਆਂ ਤੇ ਮੈਂ ਤੇ ਇਕੱਲਾ ਨਿਕਲ ਜਾਂਦਾ ਆਮ ਜੀ ਕਦੀ ਕਦੀ ਨਾ ਜੀ ਮੈਂ ਹਾਸਲਪੁਰ ਹੁੰਦਾ ਤੇ ਹਾਸਲਪੁਰੋਂ ਮੈਂ ਗੱਡੀ ਇਕੱਲੇ ਕਰਨੀ ਡਰਾਈਵ ਕਰਨੀ ਇਸਲਾਮਾਬਾਦ ਤੁਰ ਜਾਣਾ ਤੇ ਸਿਰਫ ਕਿਸ਼ਤਾਂ ਸੁਣਨੀਆਂ ਇਹਨਾਂ ਦੀਆਂ ਠੀਕ ਹੈ ਵਾਹ ਜੀ ਬੜਾ ਅੱਛਾ ਲੱਗਦਾ ਜੀ ਇਹਨਾਂ ਵਿੱਚ ਕੀ ਮਸਰੂਫੀਆਤ ਨੇ ਦਵਾਡੀਆਂ ਆਪਣੇ ਇਲਾਕੇ ਵਿੱਚ ਕੀ ਦਵਾਡੀਆਂ ਐਕਟੀਵਿਟੀਜ਼ ਨੇ ਤੇ ਕੀ ਜਨਾਬ ਦੇ ਮਸ਼ਗਲੇ ਨੇ ਜੇ ਤੁਲੇ ਫ੍ਰੀ ਟਾਈਮ ਹੁੰਦਾ ਖੇਡਾਂ ਚ ਕੀ ਪਸੰਦ ਹੈ ਇਹਦੇ ਬਾਰੇ ਚ ਵੀ ਜ਼ਰਾ ਜੇ ਪਿਆਰੀ ਜੀ ਰੋਸ਼ਨੀ ਡਾਲ ਦਿਓ ਅਫਸੋਸ ਤੇ ਇਹ ਰਾਜਾ ਸਾਹਿਬ ਵੀ ਟਾਈਮ ਗੁਜ਼ਰਨ ਦਾ ਪਤਾ ਨਹੀਂ ਲੱਗਾ ਤੁਹਾਡੇ ਨਾਲ ਨਹੀਂ ਲੱਗਦਾ ਹਰ ਵਾਰ ਤੁਹਾਡੇ ਨਾਲ ਸਹੀ ਗੱਲ ਨਹੀਂ ਲੱਗਦਾ ਕਿ ਦਾ ਕੋਈ ਘੰਟੇ ਦਾ ਪ੍ਰੋਗਰਾਮ ਮਿਹਰਬਾਨੀ ਕੀਤੀ ਕਰੋ ਪ੍ਰੋਡਿਊਸਰ ਸਾਹਿਬ ਨੂੰ ਵੀ ਜਾਫਰੀ ਸਾਹਿਬ ਨੂੰ ਮੈਂ ਰਿਕੁਐਸਟ ਕਰੇ ਸਾਂ ਵੀ ਜਦੋਂ ਕੋਈ ਟਿਪੂ ਸਾਹਿਬ ਤੇ ਮੈਂ ਬੈਠੇ ਹੋਵੇ ਨਾ ਤੇ ਮੈਂ ਟਾਈਮ ਬਤਾ ਦਿੱਤਾ ਕਰੋ ਕਦਾਈਏ ਸਰ ਮੈਂ ਦਵਾਨ ਲਾਈਵ ਆਪਣੇ ਬਣਾ ਬੁਲਾ ਲੈਣਾ ਟੀਵੀ ਤੋਂ ਬਿਨਾ ਆਪਣੇ ਉਸ ਪੇਜ ਉੱਤੇ ਨਾ ਤੇ ਮੋਣ 2 ਘੰਟੇ ਸਰ ਜੀ ਗੱਪਾਂ ਮਾਰਾਂ ਤੇ ਸੋਰੀ ਮੇਰਾ ਦਿਲ ਨਹੀਂ ਕਸਮ ਕਰਦਾ ਕੱਟਾਂ ਪਰ ਉਦੋਂ ਟਾਈਮ ਦਾ ਜਿਆ ਰੱਖਣਾ ਪੈਂਦਾ ਮੈਂ ਨਾ ਜੀ ਫਾਰੇ ਹੁਣ ਜਿਹੜਾ ਜੀ ਫਾਰੇ ਵਕਤ ਹੈ ਨਾ ਜੀ ਅਲਹਮਦੁਲਿਲਾ ਮਤਲਬ ਆਪਣੇ ਮੂੰਹ ਮੇ ਮਿੱਠੂ ਨਹੀਂ ਬਣਨਾ ਚਾਹੀਦਾ ਇਹ ਅਲਹਮਦੁਲਿਲਾ ਅੱਲਾਹ ਪਾਕ ਦੇ ਸ਼ੁਕਰ ਹੈ ਕਿ ਰੱਬ ਦੀ ਜ਼ਾਤ ਨੇ ਮੈਂ 2017 ਚ ਹਜ ਕੀਤਾ ਹੈ ਜੀ ਰੱਬ ਦੀ ਜ਼ਾਤ ਦੀ ਇਹ ਮੇਰਾ ਆਪਣਾ ਮਤਲਬ ਕੋਈ ਨੀ ਅੱਲਾਹ ਪਾਕ ਦੀ ਕਰਮ ਨਵਾਜ਼ੀ ਹੈ ਕਿ ਮੈਂ ਕਦੀ ਨਮਾਜ਼ ਨਹੀਂ ਕਜ਼ਾ ਕੀਤੀ ਮੈਂ ਰੋਜ਼ਾ ਨਹੀਂ ਛੋੜਿਆ ਅੱਜ ਤੱਕ ਕੋਈ ਵੀ ਜਦੋਂ ਦਾ ਮੈਂ ਹੁਣ ਸੰਭਾਲਿਆ ਜੀ ਵਾਹ ਵਾਹ ਜੀ ਵਾਹ
बावजूद ही मैं टाइम कट के ते मेरे मेरे जेड़ा खास तौर ते जंग दे जितने भी लोग हैं ना जी मैनू तुसी यकीन करो रात नू एक एक बजे भी ना ओ कोई ना कोई क्योंकि इत्थे छोटे मोटे काम होंदे ने वड्डे टेढ़े होंदे नहीं लेकिन ओ मैनू रात नू फोन करदे ने ओ जी साडे नू फलाणे नाके ते ओ जी थानेदार ने रोके होए जी साडे मोटरसाइकिल जेड़ी ना ओ नप लई ने ठीक है ते मैं अमना ना जी मैं हुण सानू हफ्ता इतवार छुट्टी होंदी है ते दो दिन जेड़े ने ਉਹ ਮੇਰੇ ਆਪਣੇ ਜਿਹੜਾ ਸਾਡਾ ਹਲਕਾ ਹੈ ਨਾ ਜੀ ਜਿੱਥੋਂ ਫਾਦਰ ਇਨ ਲਾ ਦਾ ਇਲੈਕਸ਼ਨ ਦਾ ਕੋਈ ਪ੍ਰੋਗਰਾਮ ਬਣਦਾ ਪਿਆ ਜੀ ਉਹਨਾਂ ਦਾ ਆਪਣਾ ਉਹਨਾਂ ਦੇ ਬੇਟੇ ਦਾ ਜਾਂ ਉਹਨਾਂ ਦੀ ਬੇਟੀ ਦਾ ਅੱਛਾ ਮਾਸ਼ਾ ਅੱਲਾਹ ਉਹਨਾਂ ਦੀ ਬੇਟੀ ਮਤਲਬ ਇਹ ਮੇਰੀ ਮਿਸਸ ਦਾ ਜੀ ਜੀ ਮੈਨੂੰ ਨਾ ਜੀ ਜੀ ਹਾਂ ਠੀਕ ਤੇ ਮੈਨੂੰ ਨਾ ਜੀ ਮੈਂ ਬਸ ਜੀ ਹਾਂ ਮੈਂ इलाके छोना जी दो दे खुशी गमी लोगों के फातिया होर इस तरह के किसी का कोई मतलब प्रॉब्लम लोग आ जाते हैं मैं ना राबते करते हैं जेड़ा भी कोई मसले मसायल कोई भी होवे ना जी तो वह कोशिश करी है भाई उन्होंने नाल अपने सजणा का अपने तलक वालों का मोढ़े नाल मोढ़े नाल ला के खलोने उन्होंने साथ दिता है लोगों को भी तंग आती है लोगों को भी तंग आती है बे इन्हों सड मरसा है सोशल मीडिया चढ़दा फिरदा जो जिहदा जिवें दिल अगां बोल चढ़दा है ते तुहाडे जिहा एड्डी वड्डी हस्ती वड्डे बंदे नूं कोई गल करन लग्या बंदा मतलब कोई वेंदे नहीं ना हर एक दी अपनी मर्जी सबर करना पौंदा है बिल्कुल कैमरे उत्ते तुसी आ गए हो अद्धा मत्था तुहाडा विचो काट रहे ए सारा सोशल मीडिया ते क्रिटिसिज्म जिंदगी दा एक हिस्सा है जितना बंदा मशहूर होंदा उतना ओहदे मुखालफ भी वधदे ने इस बारे च भी सारा अपनी एंड मैं जरूर दस्या पहली मैं एक गल रंजन साहब कर छोड़ा कि अमीर अल मोमिनीन हज़रत अली अलैहिस्सलाम दे फरमान है कि जिस दा मुखालिफ कोई नहीं ना वह बंदा मुनाफिक हो सकता है इस च कोई शक नहीं गुजारिश यह है कि सोशल मीडिया दे बहुत ज्यादा फायदे हैं जी बिल्कुल सोशल मीडिया है जे मेरी मुलाकात टीपू रांझा मंडी वाले नाल करवाई जी मैं समझ रहा हूं सोशल मीडिया दा इस तो वड्डा होर फायदा मैं तो मैं भी यही समझदा सर मैं भी यही समझदा ठीक है ना जी जी हां बड़े फायदे इंसान अपना जेड़ा है माफी और जमीर अपने दिल दी गल अपने कमेंट्स अपना अंदर जेड़ा है वो बंदा सोशल मीडिया ते ला सकदा है बिल्कुल तनकीद जेड़ी है वो मैं तुहानू दस्सिया है कि मैं यकीन करो मैं सतवीं क्लास ही पढ़दा हूं ते मैं बस मैदा सोसाइटी दा इलेक्शन लड़या आई जी उसे ले भी मेरे मुखालिफ ग्रुप आई और मैं जीतिया हां तनकीद मेरे ते हमेशा तो होंदी आई है ते मैं कदी ना डरिया ना कदी खौफजदा होया जी माशाल्लाह जी बड़ी गल एक है एदा नुकसान भी है कि मतलब तुहानू अगर कोई बंदा गाल कढ़दा पिया ना जी तुहानू कहे बुरा भला आख्या है तो छुप के करे ते मुड़ दा नुकसान है सामने आके करे ना जी माशाल्लाह अल्लाह पाक जेड़ा दुआन दिल दिते है ते ओड़ा ही दिमाग है ते ओड़ा ही मतलब गज भी ने ते माशाल्लाह डील भी तुसी ये चीज़ां बड़ा अच्छी तरह कीता है ते अल्लाह पाक दुआन मजीद तरक्कियां देवे खुश रखे सियाल साहब तुहाडे टाइम दा बड़ा शुक्रिया कसम चाह के आखदा मुंड चीज़ां रखसा बार बार गप लासा मैं मतलब लाइव चलते पौने अगले शो वाले मगरों रेडी होंगे जिंदा टाइम होंगे ते इंशाल्लाह ताला जिंदगी री सर मुण तुहाडे नाल गप लगे दी एक वारी अपनी तरफों बाय कर लो ते मुण मैं भी सर नाजरीन नूं बाय करां बहुत शुक्रिया
ਰਾਂਝਾ ਸਾਹਿਬ ਔਰ ਜਿੰਨਾ ਮੈਨੂੰ ਹੌਸਲੇ ਨਾਲ ਸੁਣਿਆ ਹੈ ਉਹਨਾਂ ਦੇ ਵੀ ਸ਼ੁਕਰੀਆ, ਤੇ ਜਿੰਨਾ ਤੁਹਾਨੂੰ ਆਖਿਆ ਹੈ ਭਈ ਇਹਨੂੰ ਕਿਉਂ ਸਾਡੇ ਦੱਬਿਆ ਉਹਨਾਂ ਦਾ ਵੀ ਸ਼ੁਕਰੀਆ। ਚਲੋ ਉਹਨਾਂ ਕਹਿ ਨਾ ਕਹਿ ਬਹਾਨੇ ਮੈਨੂੰ ਯਾਦ ਤੇ ਕੀਤਾ। ਸਰ ਸਰ ਜੀ, ਮੈਂ ਅਗਲੇ ਦਿਨ ਨਾ ਮਰਸੀਡੀਜ਼ ਗੱਡੀ ਲਈ, ਉਹਦੇ ਉੱਤੇ ਸਾਰੇ ਬੜੀ ਤਨਕੀਦ ਸ਼ੁਰੂ ਹੋ ਗਈ, ਤੇ ਮੈਂ ਉਹ ਹਾਲਾਂਕਿ ਮੈਂ ਉਹ ਪਬਲਿਕ ਵੀ ਨਹੀਂ ਕੀਤੀ ਕਿਧਰੇ ਲਾਈਵ ਵੀ ਨਹੀਂ, ਤੇ ਮੈਂ ਮੁੜ ਸਰ ਜੀ ਉਹ ਸਟੇਟਸ ਵੀ ਰੱਖਿਆ, ਗੱਡੀ ਵੀ ਮੇਰੀ, ਪੇਜ ਵੀ ਮੇਰਾ, ਮਰਜ਼ੀ ਵੀ ਮੇਰੀ, ਉਸ ਗੱਲੇ ਯਾਰ ਸਰ ਜੀ, ਪ੍ਰੋਗਰਾਮ ਵੀ ਮੇਰਾ, ਬੈਠਕ ਵੀ ਮੇਰੀ, ਚੈਨਲ ਵੀ ਸਾਡਾ, ਤੁਸੀਂ ਮੇਰੇ ਮੋਹਤਰਮ, ਕਿਉਂਕਿ ਮੈਂ ਚਾਹੁੰਦਾ ਵਾ ਕਿਸੇ ਵੀ ਇਨਸਾਨ ਤੇ ਕਦੀ ਵੀ ਤਨਕੀਦ ਕਰੋ ਜਿਸਲੇ ਤੁਸੀਂ ਉਹਨੂੰ 100% ਜਾਣਦੇ ਹੋ, ਉਹਦੇ ਬਾਰੇ ਤੁਹਾਡੇ ਕੋਲ ਇਨਫੋਰਮੇਸ਼ਨ ਹੈ, ਤਾਂ ਬੰਦਿਆਂ ਨੂੰ ਪਤਾ ਹੀ ਨਹੀਂ ਕਿਹੜਾ ਨਵਾਬ ਬੈਠਿਆ, ਕਿਹੜਾ ਬੰਦਾ ਅੱਗੇ ਬੈਠਿਆ, ਸੁਣੀ ਸੁਣਾਈ ਤੇ ਜੀ। ਮੈਂ ਮਹਿਰਾਜ ਸਾਹਿਬ ਤੁਹਾਨੂੰ ਇੱਕ ਗੁਜ਼ਾਰਿਸ਼ ਕਰਨਾ ਜੀ, ਇਹ ਵੀ ਸ਼ਾਇਦ ਨਾ ਇਨਸਾਨ ਦੇ ਕਾਮਯਾਬੀ ਔਰ ਉਸਨੂੰ ਹੋਰ ਜਿਵੇਂ ਆਦਿ ਨਾ, ਵੇਖੋ ਬੜਾ ਆਮ ਜਿਹੇ ਸ਼ੇਰ ਏ ਬਈ, ਇਹ ਤੇ ਆਵਾਜ਼ ਜਿਹੜੀ ਮੁਖਾਲਫੇ ਚੱਲਦੀ ਪਈ ਏ ਇਹ ਤੈਨੂੰ ਹੋਰ ਉੱਚਾ ਉਡਾਈਂਦੀ ਏ, ਕੋਈ ਸ਼ੱਕ ਨਹੀਂ, ਤੁਹਾਨੂੰ ਆਪਣਾ ਪਤਾ ਹੀ ਕੋਈ ਨੀ ਰਾਂਝਾ ਸਾਹਿਬ ਕਿ ਤੁਸੀਂ ਅੱਲਾਹ ਦੀ ਮਿਹਰਬਾਨੀ ਨਾਲ ਕਿਤਨਾ ਉੱਚਾ ਉੱਡਦੇ ਪਏ ਹੋ। ਹਕੀਕਤ ਇਹ ਛੋਟੀਆਂ ਮੋਟੀਆਂ ਗੱਲਾਂ ਨੂੰ ਜਿਤਨਾ ਚਿਰ ਤੁਸੀਂ ਇੱਕ ਮਤਲਬ ਦੋਵਾਂ ਬਣਿਓ, ਇੱਕ ਸਟੋਰੀ ਨਹੀਂ ਜਿਹੜਾ ਉਹ ਜੱਜ ਜਿਹੜਾ ਦੋਵਾਂ ਬਣਿਓ ਸਟੋਰੀ ਨਹੀਂ ਵੇਂਦਾ ਤੇ ਫੈਸਲਾ ਕਰਦਾ, ਉਹਦੇ ਜਿਤਨਾ ਵੀ ਮੁਨਾਫਕ ਔਰ ਬੁਰਾ ਬੰਦਾ ਕੋਈ ਨਹੀਂ, ਔਰ ਉਹ ਬੰਦਾ ਜਿਹਦੇ ਕੋਲ ਦੂਜੇ ਬਣੇ ਦੀ ਸਟੋਰੀ ਨਹੀਂ ਲੈਂਦਾ, ਇੱਕ ਪਰਸਨੈਲਿਟੀ ਨੂੰ ਪੂਰਾ ਜਾਣਦੇ ਹੀ ਨਹੀਂ, ਤੇ ਉਹਦੇ ਬਾਰੇ ਵਿੱਚ ਇੱਕ ਥੋੜਾ ਜਿਹਾ ਪਹਿਲੂ ਵੇਖ ਕੇ ਫੌਰਨ ਅਗਾ ਸੁਣੀਆਂ ਸੁਣਾਈਆਂ ਗੱਲਾਂ ਮਾਰ ਰਿਹਾ, ਉਹਦੇ ਜਿਤਨਾ ਵੀ ਮੇਰੇ ਨਜ਼ਦੀਕ ਬੰਦਾ ਮੁਨਾਫਕ ਤੇ ਗਲਤ ਕੋਨੀ, ਤੇ ਅੱਲਾ ਪਾਕ ਤੁਹਾਡਾ ਸਾਰਿਆਂ ਦਾ ਅਮੀਰ ਨਾਸਰ ਹੋਵੇ। ਇਨਸ਼ਾ ਅੱਲਾ ਤਾਲਾ ਅਗਲੇ ਹਫਤੇ ਨਏ ਮਹਿਮਾਨ ਨਾਲ, ਨਯਾ ਭਾਈਆਂ ਨਾਲ ਹਾਜ਼ਰ ਹੋਵਾਂਗਾ, ਤਬ ਤੱਕ ਇਜਾਜ਼ਤ, ਅੱਲਾ ਹਾਫਿਜ਼।